ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਇਹਦੇ ਨਾਲ ਵੀ ਹਲ ਟੈਸਟ ਕਰਨੇ ਆ, ਚੈੱਕ ਕਰਨੇ ਆ ਵੀ 17 ਹਲ ਦੇਖਦੇ ਹਾਂ ਚਲਾ ਕੇ। ਉੱਦਾਂ ਤਾਂ ਤਾਂ ਖਿੱਚੇ ਲੈਣੇ ਆ ਤੇ ਦੇਖਦੇ ਆ ਕੀ ਬਣਦਾ ਜੁੜਦਾ। ਕਮੈਰੋ ਕਹਿੰਦੇ ਇਹਨੂੰ, ਕਮੈਰੋ। ਲਓ ਜੀ, ਆਪਾਂ ਆ ਗਏ ਆ ਕੰਟਰੋਲ ਕਰਕੇ। ਹੁਣ ਆਪਾਂ ਲੱਗੇ ਆ ਪਾਉਣ ਹਲ। ਵੱਡੇ ਟਰੈਕਟਰ ਦੇ ਪਿੱਛੇ ਸੀਗੇ ਤੇ ਹੁਣ ਵੱਡੇ ਟਰੈਕਟਰ ਦੇ ਪਿੱਛੋਂ ਕੱਢ ਕੇ ਆਪਾਂ ਹੁਣ ਇਹ 'ਚ ਪਾਉਂਦੇ ਆ। ਲਓ ਜੀ, ਹਾਲ ਹੁਣ ਪੈ ਗਿਆ ਆ ਤੇ ਪਾਣੀ ਪੂਣੀ ਇੱਕ ਵਾਰ ਦੇਖ ਲੈਂਦੇ ਆ। ਦੇਖ ਕੇ ਤੇ ਫਿਰ ਹੁਣ ਚੱਲਦੇ ਆ। ਆਹ ਟਾਇਰ ਆ ਜਿਹੜੇ 11 ਨੰਬਰ ਦੇ ਪਾਏ ਹੋ ਆਪਾਂ ਇਹਨੂੰ। Over the edge, feel like I'm floating through the air. The pain I felt is paid for, all is said and done. Oh, I am restricted, fixed upon the web. I need to kick the habit that my mind is breathing in. Break out, I've got to see. Spent all my life holding all of it closely. I played it innocent, a feel of discontent. I'm finally facing it all, fearless. ਲਓ ਜੀ, ਹਲ ਲੱਗੇ ਹੁਣ ਖੋਲਣ ਆਪਾਂ। ਹਲ ਖੋਲ ਕੇ ਤੇ ਹੁਣ ਕਰਦੇ ਆ। ਆਹ ਬੰਦਾ ਬਹੁਤ ਗੁੱਲੀਆਂ ਕੱਢ ਕੇ ਨਿਕਲਦੇ ਆ ਇਹ। ਲਓ ਜੀ, ਹਲ ਹੁਣ ਖੁੱਲ ਗਏ ਆ। ਲਓ ਜੀ, ਫਿਲਟਰ ਹੁਣ ਲੱਗੇ ਆਪਾਂ ਕੱਢਣ। ਫਿਲਟਰ ਵੀ ਨਹੀਂ ਇਹਦਾ ਸਾਫ਼ ਸੂਫ ਕੀਤਾ ਕਦੇ, ਇੱਦਾਂ ਹੀ ਘੁਮਾਈ ਜਾਂਦੇ ਆ। ਰੀਪਰ ਤੇ ਵੀ ਇੱਦਾਂ ਹੀ ਚਲਾ ਛੱਡਿਆ ਆ ਤੇ ਹੁਣ ਤੁਹਾਨੂੰ ਫਿਲਟਰ ਵੀ ਚੱਕੋ। ਆਹ ਹਾਲ ਆ ਫਿਲਟਰ ਦਾ। ਲਓ ਜੀ, ਹੁਣ ਆਪਾਂ ਦੇਖਦੇ ਹਾਂ ਚਲਾ ਕੇ ਕੀ ਬਣਦਾ ਜੁੜਦਾ। ਕਰਦੇ ਹਾਂ ਚੈੱਕ।
I'm here and I'm feeling fearless. Exaggerated, that's what you assume. The story's over now, I must conclude. I am conflicted, watching where I step still, hanging in the balance, not the fearless. ਲਓ ਜੀ ਹੁਣ ਦੂਏ ਹਾਈ ਪਾਰਤਾ ਆ ਤੇ ਦੂਏ ਹਾਈ ਦਾ ਇਹਨਾਂ ਨੂੰ ਵਧੀਆ ਤੋੜਿਆ ਟਰੈਕਟਰ ਦਾ ਦੂਜਾ ਨਹੀਂ ਵਧੀਆ ਚੱਲਣ ਡਿਆ।